अस्सलाम वालेकुम जी। ਇਹ ਅਸੀਂ ਜਾ ਰਹੇ ਹਾਂ ਮਲਤਾਨ ਰੋਡ ਤੇ ਅਸੀਂ ਜਾ ਰਹੇ ਹਾਂ ਬੂਰਾ ਵਾਲਾ ਮਾਲ ਭਰਨ। ਇਹ ਅਸੀਂ ਪਹੁੰਚ ਗਏ ਹਾਂ ਜੀ। ਮਾਲ ਅੱਗੋਂ ਬੜਾ ਛੋਟਾ, ਫਾਰਮਰ ਨੇ ਸਾਡੇ ਨਾਲ ਧੋਖਾਬਾਜ਼ੀ ਕੀਤੀ ਹੈ। ਮਾਲ ਇੰਤਹਾਈ ਕਿਸਮ ਦਾ ਛੋਟਾ ਹੈ। ਛਾਂਟੀ ਕਰ ਕਰ ਭਰਨੇ ਅਸੀਂ। ਸਾਨੂੰ ਇਹਨਾਂ ਨੇ ਤਕਰੀਬਨ 3504 ਕਿਲੋ ਤੇ ਬੁਲਾਇਆ ਸੀ ਤੇ ਮਾਲ ਦੀ ਹਾਲਤ ਵੇਖ ਲਓ, ਬਹੁਤ ਛੋਟਾ ਮਾਲ ਹੈ। ਫਾਰਮਰ ਅੱਜ ਕੱਲ੍ਹ ਬਹੁਤ ਧੱਕਾਬਾਜ਼ੀ ਕਰ ਰਹੇ ਨੇ, ਉਤੋਂ ਇੰਨਾ ਰੇਟ ਹੈ। ਇਹ ਵੇਖ ਲਓ ਕਿੰਨੀ ਛੋਟੀ ਜਿਹੀ ਮੁਰਗੀ ਹੈ, 2200-2300 ਗ੍ਰਾਮ ਦੀ, ਪਤਾ ਨਹੀਂ ਕਿਹੜੀ ਨਸਲ ਦਾ ਮਾਲ ਹੈ।